बिस्मिल्लाहिर्रहमानिर्रहीम। कैसे हैं मेरे बहन भाई? उम्मीद करती हूँ कि मेरे बहन भाई सब खुश होंगे, आबाद होंगे। अल्लाह ताला मेरे बहन भाई खुश रखे, आबाद रखे। इसी पहले से दुआ दन आला इधर मुलाकात करती हूँ। आज जितना मेरे बहन भाई ने मुझसे माफी चैनल सब्सक्राइब नहीं किया तो प्लीज सब्सक्राइब कर लो, बेल का बटन प्रेस कर लो ताकि आने वाली वीडियो पर मेरे बहन भाई उनको फोन दे। अच्छा जी, अभी तक लोग किस तरह का शायरी लगी बना तकरीबन आगे 50 मिनट ठंडी मजा तो कॉलो को लेके है। ये भी दही थोड़ी दी हूँ, पतली पतली है जितना चुंचान की मुझे सुन रही है। वो जब वो हिंदी में जो पुट्टी गालियाँ से नहीं सुनी टिक्की वाली हिंदी ऐसे जो हिंदी में मैं ये भी थोड़ी सी जो आप चुंचान की सही हूँ मैं ऐसे ये था। दो तारा गलिया तारी सहरी कर ली, सहरी करके ते फिर जब जिसान होगी नमाज पढ़ ली, नमाज पढ़ के ते आटा गुन के रात तक क्योंकि बच्चों का नाश्ता बनाना, बच्चों ने स्कूल जाना ते मैं ते रात भी पासी रोटी पेश कर देना ना सहरी कर ली। ते मैं कर रोटी वैसे भी रोटियां ताया जानियां खरा ते वो भी मैं सहरी कर ली, रात दिया रोटियां पहिया से उधर ना ते बच्चों ने हूँ आटा गुन के रात तक ते जमशेद बेटे ने थुनी ते जमशेद बेटा जाता दोबारा पढ़ मजे च जमशेद अली और जो बेटा मस्जिद का टाइम हो गया उठ मेरा बेटा जमशेद अली और जो बेटा मस्जिद का टाइम हो गया सवेरा हादिया नमाज पढ़ लो बेटा टाइम हैगा हजे नमाज पढ़ के फिर पै जाइए उठ जाओ फिर मेरा बेटा। ते माशाल्लाह कमरा राती सारा मैं पूरा मुकम्मल करके पी है क्योंकि मैं पता नहीं एक दिन खरारा पिया कि लगा एक दिन रोजे नाल बर्तन धो तो, चार कमरे सैट धो तो लिया मैं रोज़ अफतारी करके तो फिर बर्तन धो तो ले सी तो सुबह न उठ के बर्तन ला ले अज सुबह बर्तन लाए से कल सुबह तो रात रोज़ा खोल के तो सारे कमरे च सैट पा दिता। हूँ मैं सारी सफाई मेरी होगी मुकम्मल सिर्फ रह गया अज कि अज लाऊंगी पोचा पूचा सारे क्योंकि झाड़िया पूंजा से अज पोचा लाऊंगी सारे तो बाकी माशाल्लाह सफाई मेरी मुकम्मल होगी बेडशीट की चादर है बस वो बिछानी तो बाकी माशाल्लाह सारा मैं कर लिया से दे सकती है दोबारा सारा जी शीट सामने लगी से वो दीवार से वो सारी उतर गई से पक्के दीवान हूँ ईद तो बाद इंशाल्लाह रंग कराऊंगी कमरे च अल्लाह हिम्मत दूगा तो फीक दूगा गुंजाइश दूगा तो कमरा रंग कराऊंगी क्योंकि मेहमान भैन भरा आ जाता तो बुरा लगता
ਆਦਿਆ ਬੇਟੀ ਕਹਿੰਦੀ ਸੀ ਮੰਮਾ ਅਸੀਂ ਬਹੁਤ ਪਛਤਾਉਂਦੇ ਝੰਡੀਆਂ ਲਾ ਕੇ, ਜਦੋਂ ਅਸੀਂ ਝੰਡੀਆਂ ਲਾਈਆਂ ਤੇ ਸਾਡਾ ਕਮਰਾ ਹੀ ਖਰਾਬ ਹੋ ਗਿਆ। ਮੈਂ ਕਿਹਾ ਬੇਟਾ ਤੁਸੀਂ ਕਿਹੜਾ ਦੇਖਿਆ ਆਟੇ ਨਾਲ ਝੰਡੀਆਂ ਜਲਾਉਂਦੇ ਰਹੇ ਤੇ ਸਾਰਾ ਕਲਰ ਉਖੜ ਗਿਆ, ਤੇ ਹੁਣ ਮੈਂ ਕਰਾਵਾਂਗੀ ਉਹ ਵੀ ਇਨਸ਼ਾਅੱਲਾ ਈਦ ਤੋਂ ਬਾਅਦ ਕਰਾਂਗੇ ਕੋਸ਼ਿਸ਼, ਅੱਲਾ ਹਿੰਮਤ ਦਊਗਾ ਕਰਾਵਾਂਗੇ। ਤੇ ਬਾਕੀ ਜਿਹੜੀ ਸ਼ੀਟ ਪੱਚੀ ਸੀ ਉੱਪਰ ਉਹ ਲੱਥੀ ਸਾਰੀ, ਕੁਛ ਗੀਠੀ ਤੇ ਪਾਤੀ, ਕੁਛ ਟਰੰਕਾਂ ਤੇ ਪਾਤੀ, ਕੁਛ ਮੇਜ਼ਾਂ ਤੇ ਪਾ ਦਿੱਤੀ। ਤੇ ਮੈਂ ਕਹਿੰਦਾ ਵੀ ਜਾਇਆ ਜਾਣੀ, ਚਲੋ ਸਾੜੇ ਨਾ ਗੰਦੇ ਹੋਇਆ ਕਰਨਗੇ, 2 ਦਿਨ ਲੰਘ ਜਾ ਕਰਨਗੇ, ਜਿਹੜੇ ਜਲਦੀ ਗੰਦੇ ਹੋ ਜਾਂਦੇ ਉਹ 4 ਦਿਨ ਲੰਘ ਜਾ ਕਰਨਗੇ। ਜਮਸ਼ੇਦ ਅਲੀ ਉੱਠ ਜਾਓ ਬੇਟਾ, ਸਭ ਟਾਈਮ ਹੋ ਗਿਆ ਮਸਜਿਦ ਦਾ ਬੇਟੇ, ਜਮਸ਼ੇਦ ਅਲੀ ਉੱਠ ਜਾਓ। ਤੇ ਬਾਕੀ ਮੇਰੇ ਭੈਣ ਭਾਈ ਵੀਡੀਓ ਦੇ ਨਾਲ ਜੁੜੇ ਰਹੀਓ, ਵੀਡੀਓ ਦੇ ਬਾਕੀ ਜਿਹੜੇ ਵੀ ਸੀਨ ਹੋਏ ਪਿਆਰੇ ਪਿਆਰੇ ਆਪਣੇ ਭੈਣ ਭਾਈਆਂ ਦੇ ਨਾਲ ਸ਼ੇਅਰ ਕਰਦੇ ਰਹਾਂ। ਮਾਸ਼ਾਅੱਲਾ ਦੇ ਸਕਦੇ ਹਾਂ, ਜਿਹੜੀ ਸ਼ੀਟ ਇੱਥੋਂ ਲੱਤੀ ਸੀ ਸਾਰਾ ਵੇਖੋ ਕਿੰਨਾ ਬੁਰੀ ਲੱਗਦੀ, ਦੀਵਾਰ ਸਾਰੇ ਕਲਰ ਬੱਚਿਆਂ ਨੇ ਝੰਡੀਆਂ ਲਾ ਲਾ ਕੇ ਆਟਾ ਲਾ ਕੇ। ਮੈਂ ਪਿੱਛੇ ਆਪਣੇ ਭਾਈਆਂ ਕੋਲ ਜਦੋਂ ਗਈ ਸੀ ਚੈਨਲ ਦਾ ਕੰਮ ਸਿੱਖਣ ਵਾਸਤੇ, ਤੇ ਬੱਚਿਆਂ ਨੇ ਝੰਡੀਆਂ ਪਿੱਛੋਂ ਲਾਈਆਂ, ਸਾਰੀ ਦੀਵਾਰ ਖਰਾਬ ਹੋ ਗਈ। ਤੇ ਉਹ ਸਾਰੇ ਹੁਣ ਕਲਰ ਇੱਥੇ ਲਾਈ ਸੀ ਸ਼ੀਟ, ਸ਼ੀਟ ਪੱਕੇ ਦੀਵਾਰ ਉਤਰ ਜਾਂਦੀ ਡਿੱਗਦੀ ਨਹੀਂ, ਤੇ ਉਹ ਸ਼ੀਟ ਲਾਤੀ ਹੈ ਤੇ ਦੀਵਾਰ ਬੁਰੀ ਲੱਗਦੀ ਹੈ। ਹੁਣ ਫਿਰ ਹਲ ਮਗਤੀ ਤੌਰ ਗੁਜ਼ਾਰਾ ਕਰਦੀ, ਈਦ ਤੋਂ ਬਾਅਦ ਫਿਰ ਇਹਨੂੰ ਕਲਰ ਕਰਾਉਂਗੀ ਕਮਰੇ ਦੇ ਵਿੱਚ, ਕਿਉਂਕਿ ਸਾਰਾ ਖਰਾਬ ਹੋ ਗਈ ਦੀਵਾਰ। ਤੇ ਜਿਹੜੀ ਸ਼ੀਟ ਉੱਤੇ ਸੀ ਕੁਛ ਇਸ ਟਰੰਕ ਦੋਨਾਂ ਟਰੰਕਾਂ 'ਤੇ ਪਾ ਦਿੱਤੀ, ਅਤੇ ਕੁਛ ਇੱਧਰ ਪਾਤੀ ਗਿੱਟੀ 'ਤੇ, ਉੱਪਰਲੀ ਗਿੱਟੀ 'ਤੇ ਥੋੜ੍ਹੀ ਸੀ ਜਿੰਨੀ ਹੈਗੀ ਸੀ, ਆ ਛੋਟੀ ਗਿੱਟੀ 'ਤੇ ਪਾਤੀ। ਮਾਸ਼ਾਅੱਲਾ ਕਮਰਾ ਦੇਖੋ ਮੇਰਾ, ਸਾਰੇ ਬਰਤਨ ਧੋ ਕੇ ਲਾਏ, ਸਾਰੇ ਮਾਸ਼ਾਅੱਲਾ ਚਮਕਦੇ ਪਏ, ਸੱਚ ਸਾਰਾ ਧੋਤਾ ਮਾਸ਼ਾਅੱਲਾ ਸਾਰਾ ਪੂਰੇ ਕਮਰੇ ਦਾ। ਅਚਾਰ ਪਈਆਂ ਰਹਿੰਦੀਆਂ ਸੀ ਰੱਖਣ ਵਾਲੀਆਂ, ਇਹਨਾਂ 'ਤੇ ਵੀ ਚਾਦਰਾਂ ਹੀਟ ਉੱਤੇ ਰੱਖ ਕੇ ਚਾਦਰਾਂ ਪਾਤੀਆਂ। ਬਾਕੀ ਆ ਕੁਰਸੀਆਂ 'ਤੇ ਆ ਪੜਦੇ ਪਏ, ਜਿਹੜੇ ਦਰਵਾਜ਼ੇ ਦੇ ਬਾਰੀ ਦੇ ਇਹ ਮੈਂ ਲਾਣੇ ਹੋਣ, ਕਿਉਂਕਿ ਫੀਸ਼ਾ ਦੀ ਨਮਾਜ਼ ਪੜ੍ਹਨੀ ਸੀ। ਫਿਰ ਮੈਂ ਬਸ ਕਰ ਦਿੱਤੀ, ਮੈਂ ਕਿਹਾ ਪੜਦੇ ਸੁਬਹ ਲਾ ਲੂੰਗੀ, ਛੋਟਾ ਜਿਹਾ ਕੰਮ ਸੁਬਹ ਕਰ ਲੂੰਗੀ। ਬਾਕੀ ਆ ਜਿਹੜੇ ਸਾਰੇ ਕੁਰਸੀਆਂ 'ਤੇ ਵੀ ਪਾਤੇ ਸੀ, ਅਤੇ ਆਹ ਜਿਹੜੇ ਬਾਕੀ ਕੁਛ ਸ਼ੀਟ ਬਚੀ ਥੱਲੇ ਨੀਚੇ ਵਾਲੇ ਮੇਜ਼ 'ਤੇ ਪਾ ਕੇ ਵੱਡੇ 'ਤੇ, ਅਤੇ ਛਾੜੇ ਉੱਪਰ ਲਿਆ ਸਟੂਲਾਂ 'ਤੇ ਪਾ ਕੇ ਦਿੱਤੇ ਸ਼ੀਟ ਪਾ ਕੇ, ਕਿਉਂਕਿ ਇੱਥੇ ਸੁਰਮਾ ਤੇਲ ਕੰਘਾ ਕੁੰਘਾ ਸਾਰਾ ਕੁਛ ਪਿਆ ਹੁੰਦਾ। ਚਲੋ ਬੱਚੇ ਛਾੜੇ ਜਲਦੀ ਨਾ ਗੰਦੇ ਹੋਇਆ ਕਰਨਗੇ, ਈਦ ਈਦ ਸੌਖੀ ਲੰਘ ਜੂ ਮਾਸ਼ਾਅੱਲਾ। ਅਤੇ ਸਾਰੇ ਮੈਂ ਹੋ ਗਿਆ ਮਾਸ਼ਾਅੱਲਾ ਸਫਾਈ ਸਾਰੀ, ਦੇ ਸਕਦੇ ਉੱਠ ਜਾਓ ਜਮਸ਼ੇਦ ਬੇਟਾ ਉੱਠ ਜਾਓ। ਬਾਕੀ ਹੁਣ ਨਮਾਜ਼ ਮੈਂ ਪੜ੍ਹ ਲਈ, ਤਾਂ ਬੱਚਿਆਂ ਨੂੰ ਭੇਜਦੀ ਯੂਨੀਫਾਰਮ ਬੱਚਿਆਂ ਦੇ ਕੱਢ ਕੇ ਰੱਖਦੀ, ਅਤੇ ਮਾਸ਼ਾਅੱਲਾ ਸੈਰੀ ਕੀਤੀ ਸੀ, ਕਿਚਨ ਨਾਲ ਨਾਲ ਸਾਫ਼ ਕਰਤਾ ਸੀ ਮੋਟਾ ਮੋਟਾ। ਬਾਕੀ ਬੱਚਿਆਂ ਨੂੰ ਨਾਸ਼ਤਾ ਕਰਾ ਕੇ ਮਜ਼ੀਦ ਜਿਹੜਾ ਰਹਿ ਗਿਆ ਸਾਫ਼ ਕਰੂੰ, ਅਤੇ ਮਾਸ਼ਾਅੱਲਾ ਦਿਨ ਸਾਫ਼ ਹੁੰਦਾ ਜਾਂਦਾ, ਦਿਨ ਮਾਸ਼ਾਅੱਲਾ ਕਾਫ਼ੀ ਚਾੜਿਆ। ਸੁਬਹਾ ਸੁਬਹਾ ਦਾ ਟਾਈਮ ਆ 6 ਦਾ, 6:30 ਦਾ, ਇੱਥੇ ਭਾਈ ਪੈਂਦੇ ਆ ਮੱਛਰਦਾਨੀ 'ਚ। ਮਾਸ਼ਾਅੱਲਾ ਠੰਡਾ ਠੰਡਾ ਸੁਬਹਾ ਦਾ ਮੌਸਮ ਆ, ਬਹੁਤ ਪਿਆਰਾ। ਬਰਤਨ ਵਗੈਰਾ ਸਾਰੇ ਬਸ ਇਹ ਕਰਕੇ ਧੋਣੇ ਹਜੇ, ਕਿਉਂਕਿ ਥੋੜਾ ਲੇਟ ਗਈ ਸੀ, ਫਿਰ ਉਹ 3 ਵਜੇ ਉੱਠ ਪਈ ਤਾਂ ਫਿਰ ਨੀਂਦ ਦੇ ਆਉਂਦੇ ਰਹਿੰਦੇ ਚੁੱਲੇ ਜੇ, ਥੋੜਾ ਜਿਹਾ ਆਰਾਮ ਕਰ ਲਈਏ ਤੇ ਫਿਰ ਸਕੂਨ ਨਾਲ ਫਰੈਸ਼ ਹੋ ਕੇ ਬੰਦਾ ਕੰਮ ਕਰ ਲੈਂਦਾ। ਤੇ ਹੁਣ ਫਿਰ ਦੁਬਾਰਾ ਉੱਠੀ ਆ ਤੇ ਸਵੇਰਾ ਬੇਟੀ ਨੂੰ ਦਿਖਾ ਦਿਓ, ਬੇਟੀ ਨੂੰ ਦਿੱਤੀਆਂ ਨਾਸ਼ਤਾ ਬਣਾ ਕੇ, ਤੇ ਦੁਪਹਿਰ ਦੀ ਰੋਟੀ ਵੀ ਇਹਨਾਂ ਨੂੰ ਦੇਣੀ ਬਣਾ ਕੇ। ਤੇ ਹੁਣ ਮੈਂ ਲੱਗੀ ਬੈਡ 'ਚ ਚਾਦਰ ਪਾਉਣ, ਕਿਉਂਕਿ ਕਮਰਾ ਸਾਰਾ ਮੈਂ ਰਾਤੀ ਸੇਵ ਕਰਕੇ ਪਈ ਸੀ, ਛਾੜੇ ਵਗੈਰਾ ਸਾਰੇ ਪਾਏ ਹੋਏ ਆ, ਸਿਰਫ ਕਮਰਾ ਮੈਂ ਸਿਰਫ ਬੈਡ ਦੀ ਚਾਦਰ ਪਾਣੀ ਹੈ ਤੇ ਜਾ ਝਾੜੂ ਲਾ ਕੇ ਪੋਚਾ ਮਾਰਨਾ, ਤੇ ਬਾਕੀ ਰਾਤੀ ਸਾਰੇ ਜੂੜੇ ਮੈਂ ਸਾਰੇ ਪਾ ਦਿੱਤੇ। ਸਭ ਤੋਂ ਪਹਿਲੇ ਕਿ ਬਿਸਤਰੇ ਚੱਕਦੀ ਹੈ, ਯਾਨੀ ਕਿ ਕੰਬਲ, ਕੰਬਲ ਤੇ ਮੈਂ ਰੱਖ ਦਿੱਤੇ ਪੇਟੀ ਵਿੱਚ, ਕਿਉਂਕਿ ਕੱਲ੍ਹ ਪੇਟੀ ਖੁੱਲੀ ਸੀ, ਹੁਣ ਇਹਨਾਂ ਦਾ ਮੌਸਮ ਨਹੀਂ ਰਿਹਾ, ਖੇਸ ਹੁੰਦੇ ਬੱਚਿਆਂ ਕੋਲ ਆ, ਕੰਬਲ ਮੇਰੇ ਕੋਲ ਹੁੰਦਾ, ਮੇਰੇ ਕੋਲ ਤੇ ਸਾਮੀਆਂ ਬੇਟੀ ਕੋਲ, ਇਹ ਸਾਡੇ ਕੋਲ ਕੰਬਲ ਹੁੰਦਾ ਤੇ ਇਹਨਾਂ ਤਿੰਨਾਂ ਭੈਣ ਭਰਾਵਾਂ ਕੋਲੇ ਛੋਟੀ ਹੁੰਦੇ ਤੇ ਸਾਮੀਆਂ ਸ਼ਹਿਰ ਸਾਮੀ ਕਿਹਾ ਕਿ ਸ਼ਾਮੇ ਫੂਕ ਨਹੀਂ ਸਾਮੀਆਂ ਸ਼ਹਿਰ। ਅੱਛਾ ਕੱਲਾ ਸ਼ਾਮੇ ਕਹਿ ਦੋ, ਪਾਪਾ ਦਾ ਨਾਮ ਸ਼ਹਿਦ ਹੈ ਨਾ, ਸਾਮੀਆਂ ਸ਼ਹਿਰ ਤੇ ਸ਼ਹਿਦ। ਹਾਂਜੀ ਸ਼ਹਿਦ ਨਹੀਂ ਕਹਿੰਦੀ ਮੰਮਾ ਜੀ, ਮੈਂ ਛੋਟੀ ਹੁੰਦੀ ਛੋਟੀ ਜੀ ਸੀ, ਛੋਟੀ ਹੁੰਦੀ ਮੈਂ ਕਿ ਸਾਮੀਆਂ ਸੇਮੀਆਂ
ਸ਼ਾਮੀਆਂ ਸ਼ੇਮੀਆਂ ਤੁਸੀਂ ਸੇਮੀਆਂ ਸੇਮੀਆਂ ਖਾਓ ਤਾਂ ਖੁੱਲ ਕੇ ਮੈਂ ਸਤਾਰੀ ਕਰਕੇ ਸੇਮੀਆਂ ਖਾਂਗੀ ਦੇਖੋ ਕਿੰਨੇ ਕੀ ਬਜੇਦਾਰ ਮੈਂ ਲੈਤੇ ਮਰਨ ਦੀ ਸ਼ਾਮੀਆਂ ਦਾ ਆਪਣਾ ਨਾਮ ਨਹੀਂ ਹੁੰਦਾ ਕਹਿ ਦਿੰਦੀ ਸੇਮੀਆਂ ਕਦੀ ਸ਼ਾਮੀਆਂ ਕਹਿ ਦਿੰਦੀ ਕਦੀ ਸੇਮੀਆਂ ਚੋਰੇ ਛੇਵੀਆਂ ਛੇਵੀਆਂ ਮੇਰੇ ਤੇਰਾ ਨਾਮ ਕੀ ਛੇਵੀਆਂ ਤੇਰਾ ਨਾਮ ਮਮਾ ਨੇ ਮੰਮ ਨਹੀਂ ਕਰਾਉਣਾ ਕਰਾਓ ਫਿਰ ਤੁਸੀਂ ਮਜ਼ਾ ਨਾਲ ਲੇਟ ਗਏ ਇੰਦੇ ਮਾਲੂ ਇੱਕ ਪੇਲ ਚਲੋ ਮਮਾ ਦਾ ਕੰਮ ਕਰਾਓ ਮਮਾ ਮਮਾ ਥੱਕ ਜਾਂਦੀ ਸਾਰੀ ਤਾਰੀ ਮਮ ਕਰਦੀ ਹੈ ਤੁਹਾਨੂੰ ਮੁੱਠੀ ਪਾ ਕੇ ਦਿੰਦੀ ਹੈ ਫਿਰ ਤੁਹਾਡੇ ਪਫਰੇ ਪੋ ਛੋਰੇ ਪੰਦੀ ਹੈ ਧੁੰਦੀ ਹੈ ਤੁਹਾਨੂੰ ਨਹੀਂ ਤੁਸੀਂ ਨਹੀਂ ਮਮਾ ਨਾਲ ਮਮ ਕਰਾਉਣਾ ਤੁਸੀਂ ਮਜੀ ਰਨ ਸਕੂਲ ਛੱਡ ਕੇ ਆਏ ਹੋ ਛੋਟੀ ਸੀ ਨਾ ਅਸੀਂ ਉਹਨੂੰ ਆ ਕੇ ਮੈਂ ਪਾਣਾ ਲਾ ਕੇ ਪੰਡ ਕਹਿੰਦੇ ਆ ਛੇਲਾ ਪੀ ਅਸੀਂ ਹੀਲਾ ਨੂੰ ਲੂ ਪਾ ਕੇ ਆ ਗਏ ਲੂ ਪਾਇਆ ਬਲਾ ਵਜਾਇਆ ਸ਼ਾਮੀ ਕਾ ਚਲੋ ਜੀ ਮੈਂ ਤੇ ਕੁਰਸੀ ਤੇ ਆਪ ਲੈ ਬੈਣੀ ਮੇਰੀ ਪਾਲੀ ਮਾਮ ਕਰੇ ਚਲੋ ਜੀ ਮੈਂ ਬਹਿ ਗਈ ਮਾਮ ਨਾਲ ਅੱਛਾ ਜੀ ਮੇਰੇ ਬੈਠ ਭਾਈ ਮੈਂ ਬਹਿ ਗਈ ਮਾਮ ਨਾਲ ਤੇ ਮੇਰੀ ਸ਼ਾਮੀ ਬੈਠੀ ਮਾਮ ਕਰੇ ਲੱਗੀ ਮੈਂ ਮਾਮ ਨਾਲ ਬਹਿਣ ਲੱਗੀ ਬੱਚਿਆਂ ਨਾਲ ਚਲੋ ਜੀ ਮੇਰੀ ਸ਼ਾਮੀ ਬੈਠੀ ਮਾਮ ਕਰੂ ਫਿਰ ਮੈਂ ਮਜ਼ਾ ਆਇਆ ਨਾ ਬੈਣੀ ਠੀਕ ਹੈ ਬਹਿ ਜਾ ਚਲੋ ਮਾਮ ਕਰੂ ਮੈਂ ਮਜ਼ਾ ਆਇਆ ਨਾਲ ਬੈਣੀ ਮੈਂ ਵੇ ਚਾਦਰ ਚਾਦਰ ਪੱਤੀ ਕਾਤੀ ਮੇਰੀ ਮੈਂ ਵਜਾਇਆ ਬਹਿ ਲਵਾਂ ਚਲੋ ਠੀਕ ਚਲੋ ਮੈਂ ਵਜਾਇਆ ਨਾ ਬਹਿਨੀ ਮੇਰੀ ਬੇਟੀ ਮਾਮ ਕਰਨ ਲੱਗੀ ਉਹਨੇ ਹੋਰ ਵੀ ਕੰਮ ਬੁਈ ਉਹਨੇ ਅੱਗੇ ਦਾ ਕਰਨ ਦੀ ਪਿਛਲੀ ਗੱਲ ਉਹ ਵੀ ਵਧਾ ਕੇ ਰੱਖ ਲੈ ਮੈਂ ਚਾਦੇ ਝਾੜਦੀ ਆ ਉਹ ਵਿਛਾ ਲਾ ਖਰਾ ਹੋ ਤੂੰ ਕਿੱਦਾਂ ਦਾ ਮੈਂ ਲੈ ਲਿਆ ਸ਼ੇਰਾ ਪੀ ਹੋਈ ਆ ਵੇਖਿਆ ਕਿੰਨਾ ਸ਼ੋਰਾ ਮਾਮ ਕਰਾਂਦੀਆਂ ਮੰਮਾ ਨਾਲ ਤੂੰ ਕੰਦੀ ਬੱਤੀ ਮੰਮਾ ਪਾਸ਼ੇ ਦੇ ਦੇ ਮੰਮਾ ਦਸ ਪੀਏ ਦੇ ਦੇ ਮੰਮਾ ਪਾਸ਼ੇ ਦੇ ਦੇ ਸਾਰੀ ਤੇਰੀ ਪਾਸ਼ੇ ਖਾਣ ਤੇ ਰਹਿਣੀ ਹੈ ਚਲ ਉਧਰੋਂ ਚਾਦਰ ਸੈੱਟ ਕਰੋ ਬੇਟਾ ਸਾਮੀਆਂ ਉਧਰੋਂ ਜਾ ਕੇ ਕਰੋ ਉਧਰੋਂ ਪੰਨੀ ਸੈੱਟ ਤੂੰ ਪੇਟੀ ਲੋ ਪੇਟੀ ਵਾਲਾ ਸੈੱਟ ਕਰੋ ਇਧਰ ਮੰਮਾ ਨੇ ਕਰ ਦੇ ਮੰਮਾ ਨੇ ਹੋਰ ਉਗਾਰ ਦੇਣਾ ਇਧਰ ਵੀ ਇਕੱਠੀ ਕਰ ਦੇ ਜੋਰ ਲਗਾ ਕੇ ਸਾਮੀਆਂ ਜਿੰਨਾ ਜੋਰ ਚਲੋ ਹੁਣ ਸੈੱਟ ਕਰੋ ਇੱਦਾਂ ਪਾਰੋ ਇੱਦਾਂ ਨਾਲੇ ਹੱਸ ਵੀ ਦਿੱਤੀ ਜੀ ਚਲੋ ਪਰ ਆਓ ਜੀ ਮੰਮਾ ਆਪੇ ਕਰ ਦੇ ਕਿਆ ਮੈਂ ਗਿੰਦੀ ਆ ਸ਼ਾਮੀ ਦਾ ਨਾਮ ਕਿਆ ਹੈ ਆਓ ਬੇਟਾ ਪੁਰਾ ਆਪਕਾ ਨਾਮ ਕਿਆ ਹੈ ਲੜਕੀ ਗੰਦੀ ਲੜਕੀ ਚਲੋ ਸ਼ਾਮੀ ਇੱਕ ਮਿੰਟ ਬੇਟਾ ਇੱਕ ਮਿੰਟ ਆਈ ਬੱਲਾ ਐ ਮੇਰੀ ਵੀ ਕੰਬਲ ਚ ਬਹੁਤ ਦਰਦ ਆ ਕਿਉਂਕਿ ਉਹਦੇ ਨਾਲ ਹੀ ਨੇ ਦਿਨ ਹੋ ਗਿਆ ਮੇਰੇ ਕੋਲ ਮਾਂ ਨੇ ਵੇਰ ਕੱਢ ਦੀ ਬੇਟਾ ਨਾ ਕਰ ਤੁਸੀਂ ਰਹਿਣ ਤਾਂ ਸਾਮੀ ਪਿੱਛੇ ਹੋ ਜਾ ਤੁਸੀਂ ਫਿਰ ਇਕੱਠੀ ਕਰਦੀ ਬਸ ਕਰੋ ਮੰਮਾ ਆਪੇ ਕਰ ਦੂ ਮੰਮਾ ਦੀ ਪਹਿਲਾਂ ਕੰਬਲ ਦੂਰੀ ਹੋਈ ਪਈ ਉਹ ਨਾ ਰੋਜ਼ ਦੇ ਨਾਲ ਇੰਨੇ ਦਿਨ ਹੋ ਗਏ ਸਫਾਈਆਂ ਕਰਦੀ ਨੂੰ ਤੇ ਮੇਰੀ ਕੰਬਲ ਇੰਨੀ ਜ਼ਿਆਦਾ ਦੋਹਤੀ ਤੇ ਫਿਰ ਗਈ ਸੀ ਆਪਣੀ ਨੰਦ ਕੋਲੇ ਨੰਦ ਦਾ ਅਫਸੋਸ ਕਰਨ ਰਕਸ਼ੇ ਚ ਗਏ ਰੋਜ਼ ਦੇ ਨਾਲ ਜੰਪ ਲੱਗਦੇ ਗਏ ਉਧਰ ਤਾਂ ਮੇਰੇ ਕੰਬਲ ਦਾ ਕੋਈ ਹਾਲ ਨਹੀਂ ਹੈ ਇੰਨੀ ਕੁ ਵਧੀਆ ਰਾਤ ਰੋਜ਼ ਅਫਤਾਰੀ ਕਰਕੇ ਤੇ ਜਿਹੜੀ ਮੇਰੇ ਲੱਕ 'ਚ ਤਕਲੀਫ ਹੁੰਦੀ ਸਾਰਾ ਬੱਚਿਆਂ ਕੋਲੋਂ ਘਟਾਉਂਗੀ ਫਿਰ ਜਾ ਕੇ ਸਕੂਨ ਹੁੰਦਾ ਤੇ ਕਿਸੇ ਦਿਨ ਜਾ ਕੇ ਨਾ ਲੈ ਕੇ ਆਉਂਗੀ ਟੀਕਾ ਲਵਾ ਕੇ ਆਉਂਗੀ ਫਿਰ ਸਕੂਨ ਆਊਗਾ ਮਾੜਾ ਜਿਹਾ ਮੈਂ ਵੀ ਦੇਣਾ ਸਾਰਾ ਬਾਪ ਉੱਦਾਂ ਲੈ ਕੇ ਬੱਟ ਲਿਆ ਪੋਚਾ ਮਾਰੂੰਗੀ ਪੋਚੀ ਮਾਰਨੀ ਹੈ ਮੈਂ ਪਹਿਲਾਂ ਕਿਚਨ ਸਾਫ਼ ਕਰ ਲਵਾਂ ਕਿਚਨ ਦੇ ਤੇ ਕੱਪੜਾ ਗਿੱਲਾ ਸੁੱਕਾ ਮਾਰ ਲੈ ਗਾਹ ਵੀ ਨਹੀਂ ਗਏ ਮੈਂ ਕਿਹਾ ਸਿਰਫ ਹਲਾ ਕੱਪੜਾ ਮਾਰ ਦੀ ਬਰਤਨ ਧੋ ਕੇ ਰੱਖ ਦੇ ਤੇ ਫਿਰ ਮਾਰਦੀ ਆ ਦੂਸਰਾ ਉਹ ਸਾਰੀਆਂ ਬਰਤਨ ਵੀ ਰੱਖਣੇ ਜ਼ਰੂਰੀ ਹੈ
ਸਰਫ ਵਾਲੇ ਮਾਰਤੀ ਨਾ ਟਾਕੀ ਹੁਣ ਇੱਕ ਵਾਰੀ ਉਸ ਨੂੰ ਸਰਦੀ ਮਾਰਤੀ ਪਾਣੀ ਵਾਲੀ ਭਿੱਜੀ ਫਿਰ ਸਾਫ਼ ਹੋ ਜਾਣਗੇ ਦਾਗ ਨਾ ਸਾਫ਼ ਹੀ ਨਹੀਂ ਹੋਣਗੇ ਦੋ ਤਿੰਨ ਦਫ਼ਾ ਕੱਪੜਾ ਸਾਫ਼ ਕਰ ਕਰਕੇ ਮਾਰ ਲਿਆ ਮੈਂ ਕਿਹਾ ਸਰਫ ਵਾਲੀ ਮਾਰਤੀ ਸਰਫ ਵਾਲੀ ਬੇਟਾ ਸਾਫ਼ ਲੱਗਦੇ ਆ ਹਾਲੀ ਨਾ ਦੂਰੋਂ ਹਾਂਜੀ ਮੰਮਾ ਜੀ ਹੋਰ ਹੋ ਗਿਆ ਸਾਫ਼ ਹਾਂਜੀ ਇਧਰੋਂ ਦੇਖ ਲਓ ਇਧਰੋਂ ਦੇਖ ਹਾਂ ਕਿਧਰੋਂ ਦਾ ਕੱਪੜਾ ਮਾਰਦੇ ਸਾਫ਼ ਹੀ ਨਹੀਂ ਇਧਰੋਂ ਸਾਰਾ ਕੁਝ ਦਿਸਣ ਦਿਆ ਲੈਟ ਬਲਦੀ ਵੀ ਦਿਸਣ ਦੀ ਵਿੱਚ ਹੀ ਲੈ ਕੱਪੜਾ ਕੱਪੜਾ ਕਈ ਵਾਰੀ ਮਾਰ ਲਿਆ ਸਾਫ਼ ਹੀ ਨਹੀਂ ਹੁੰਦਾ ਮੈਂ ਕਿਹਾ ਸਾਰਾ ਬਾਲਾ ਮਾਰਦੀ ਹੈ ਇਧਰੋਂ ਤੇ ਬਿਲਕੁਲ ਨਹੀਂ ਦਿਸਣ ਦੀ ਇਧਰੋਂ ਸਾਫ਼ ਹੁੰਦਾ ਤਸਲੀਮ ਨੇ ਵੀ ਮਸ਼ੀਨ ਲਗਾਈ ਕੱਪੜੇ ਧੋ ਰਹੀ ਹੈ ਸੈੱਟ ਵਗੈਰਾ ਧੋ ਰਹੀ ਹੈ ਸਿਰਫ ਮੇਰੇ ਕੋਲ ਪੋਚਾ ਰਹਿ ਗਿਆ ਪੋਚਾ ਮਾਰਦੀ ਹੈ ਨੀਚੇ ਤੇ ਬਾਕੀ ਬੀਟੀ ਵਾਲਾ ਜਿਹੜਾ ਵੀ ਸੀਨ ਹੋਇਆ ਆਪਣੇ ਪੈਰ ਪੈਣ ਦਾ ਅੱਛਾ ਜੀ ਸਾਰੇ ਕਰ ਲਈ ਸਫਾਈ ਕਿਚਨ ਦੀ ਤੇ ਬਾਕੀ ਪੋਚਾ ਮਾਰ ਰਹੇ ਮੈਂ 11 ਵਜ ਗਏ ਬਸ ਚਾਹ ਪੀ ਸੀ ਅੱਜ ਤੇ ਮੰਮਾ ਅੱਜ ਲੱਸੀ ਪੀ ਦਹੀਂ ਨੇ ਖਾਣੀ ਤੇ ਲੱਸੀ ਪੀ ਲਈ ਮੈਂ ਕਿਹਾ ਚਲੋ ਬੇਟਾ ਲੱਸੀ ਪੀ ਲਓ ਦਵਾਵਾਂ ਚ ਆਪਣੀ ਭੈਣ ਨੂੰ ਯਾਦ ਰੱਖੀ ਮੇਰੀਆਂ ਦਵਾ ਮੇਰੇ ਘਰ ਭਾਈਆਂ ਦੇ ਨਾਲ ਕਿਹਦਾ ਵੀ ਮੈਂ ਸ਼ੁਰੂ ਦੇ ਨਾਲ ਕਿਹਦਾ ਵੀ